बिस्मिल्लाहिर्रहमानिर्रहीम अस्सलामु अलैकुम व रहमतुल्लाहि व बरकातहू। मैं तुहाडा अपना वीर अदरीस जट यूट्यूब चैनल साडे पंजाब दे रंग दी तरफों जनाब अज असी गल करांगे अपने राशिद गुज्जर जिन्हां के माशाल्लाह बहुत ही कबड्डी दे विच जिहड़ी दुनिया मनवाई है सारियां गल्लां इन्हां दे कोल पुछदे आं कि जदों कबड्डी बनी नज़र क्यों नहीं आउंदे हुण, पहले तो बहुत नज़र आउंदे सी लेकिन जकदम कबड्डी तो पिछे हट जाना, कोई रीज़न कोई वजह, सारिया गल्लां फेस टू फेस। अस्सलाम वालेकुम। वालेकुम सलाम भाजी, की हाल चाल? अलहमदुलिल्लाह। अच्छा भाजी, सब तो पहले तो असीं तुहाडा जिहड़ा ना दिल दियां थाह करेंगे शुक्रिया अदा करते हैं, जिहड़ा बहुत कीमती टाइम दे विचों सानूं टाइम दिता जी। नहीं जी, बहुत शुक्रिया भाजी तुहाडा भी, तुसीं साडे कोल आए, बहुत दिलों असीं तुहाडा एहतराम करते हैं, बहुत शुक्रिया तुहाडे प्यार दा। मेहरबानी जनाब, बहुत मेहरबानी। अच्छा वीर जी, गल करिए कबड्डी दे रिलेटेड, के कबड्डी दा शौक तुहानू किदां पैदा होया, किसे अल वेख के कि जां घर चों कबड्डी मिली? भाजी घर चों तो साडे कोई नहीं खेडदा सीगा, साडे पिंड दे विच जी लैजेंड होए आ रमज़ान गुज्जर साहब ते उस्ताद तारा, किसे तारफ दा मुहताज नहीं। उस्ताद रमज़ान तुहाडे पिंड दे? हाँ जी, वो साडे पिंड दे 13 वाले नहीं, दूसरे पंजाब पुलिस नूं खेडदे सी, इंटरनेशनल प्लेयर आ वी, ते उस्ताद तारा दा तारफ दा मुहताज कोई। हां जी हां जी हां जी, बेदू जवेद भाई सही, ते इह सारे विकास भाई अपना, इह सारे मैं तां विकास इकट्ठे ही सीगे, ते इक मुंडा महान बिजली सीगा, ओह वी साडे नाल वावड़ा जी आ। शौक पै गया, फिर कबड्डी खेलनी शुरू करती। वेट किन्ना से जब तुम शुरू की थी? मैं भाजी 9वीं क्लास दे विच सीगा, 2007 दी गल है। सही। ते उस्ताद तारा सानू 476 हाई स्कूल है साडे कोल, उत्थे सिखाण जांदे हुंदे सी, ते मैं क्रिकेट खेडदा हुंदा सी। सही। उत्थों फिर कबड्डी दा शौक पै गया। एक मेरे दोस्त आ बहुत अच्छा जी, सैफुल इस्लाम फरूकी साहब, उन्होंने वालद साहब सी पीटी हनीफ साहब, फौत हो गए ने, अल्लाह उन्होंने जन्नत नसीब फरमाए। उन्होंने मैंने फिर उन्होंने कहा कबड्डी खेडिया कर, फिर उस्ताद तारे उन्हें सिखाण जाते 76, उत्थों उस्ताद उन्होंने कहा तू कबड्डी खेडिया कर, तो उत्थों शुरू करती भाई, उत्थों अपना सफ़र होया शुरू। साझा 213 वाला तो मैं असी उत्थों कट्ठे ही स्टार्ट लिया, फिर असी एक नंबर स्कूल समुंदरी दे विच उत्थों खेडे, इत्थों असी जितते, फिर असी डिजकोट पहली बारी 476 साढ़े दौर च मेरा साझा तो एक मुंडा तनवीर उन्होंने छड़ गया, वह उत्थों शुरू की थी, असी डिजकोट खेडे, उत्थों जाके उत्थों भी जीते, फिर असी फैसलाबाद जाके हारे, असी उत्थों फिर शौक पै गया। सही सही, कबड्डी खेडनी खेडनी। हाँ जी बिल्कुल। आइडियल किहड़ा सी तुहाडा, कि जिहदा तुसीं तुहाडे दिल च आउंदी सी कि यार मैं ऐस स्टॉपर वर्गा बनना जां मैं इस तों वी वध बनना? ਉਹ ਨੋ ਡਾਊਟ ਜੀ, ਆਪਣਾ ਵੱਡਾ ਭਰਾ ਆ ਭਾਈ ਸਜਾਦ ਗੁੱਜਰ, ਹਾਂਜੀ, ਉਹ ਸਟਾਪਰ ਤੁਹਾਨੂੰ ਪਤਾ ਹੀ, ਉਹ ਤਾਂ ਅੱਲਾ ਨੇ ਬਹੁਤ ਇੱਜ਼ਤ ਦਿੱਤੀ, ਮੁਹਤਾਜ ਨਹੀਂ ਹੈਗੇ, ਤੇ ਨਾਲੇ ਬਹੁਤ ਲੈਜੈਂਡ ਪਲੇਅਰ ਹੈ, ਬਿਲਕੁਲ ਬਿਲਕੁਲ, ਮੁਸ਼ਰਫ ਤੇ ਉਹ ਦੋਨੇ ਲੈਜੈਂਡ ਪਲੇਅਰ ਹੈ, ਇਦਾਂ ਹੀ ਹੈ ਬਿਲਕੁਲ। ਬਾਕੀ ਜਿਹੜਾ ਜਿਹ ਨਾਲ ਦੇਖ ਕੇ ਅਸੀਂ ਸ਼ੁਰੂ ਕੀਤੀ ਉਹ ਮੇਰਾ ਉਸਤਾਦ ਤਾਰਾ ਹੀ ਆ, ਸਹੀ ਸਹੀ ਸਹੀ, ਉਹ ਵੀ ਕਿਸੇ ਤਾਰਸ ਦਾ ਲੈਜੈਂਡ ਪਲੇਅਰ ਹੋਇਆ, ਬਿਲਕੁਲ, ਉਹ ਮੇਰੇ ਪਿੰਡ ਦਾ ਹੀ, ਉਹ ਮੇਰਾ ਉਸਤਾਦ ਹੈ ਜੀ, ਉਹਨਾਂ ਨੇ ਮਤਲਬ ਉਂਗਲੀ ਫੜ ਕੇ ਚੱਲਣਾ ਚੱਲਣਾ ਸਿਖਾਇਆ, ਜਿੱਦਾਂ ਕਿ ਪਿਓ ਸਿਖਾਉਂਦਾ ਵਾ। ਹਾਂਜੀ ਬਿਲਕੁਲ ਬਿਲਕੁਲ, ਇਦਾਂ ਹੀ ਬਿਲਕੁਲ ਇਦਾਂ ਹੀ। ਉਸ ਵਕਤ ਏਜ ਕਿੰਨੀ ਸੀ ਤੁਹਾਡੀ ਜਦੋਂ ਤੁਸੀਂ ਸ਼ੁਰੂ ਕੀਤੀ ਹੈ, ਤੇ ਇਸ ਟਾਈਮ ਏਜ ਕਿੰਨੀ ਹੈ? ਮੈਂ ਭਾਜੀ ਅੰਡਰ 17 ਹੋਈ ਜੀ 2007 ਚ, ਸਹੀ, ਸਾਈਵਾਲ, ਪੂਰੇ ਪਾਕਿਸਤਾਨ ਦੇ ਪਲੇਅਰ ਹੈ, ਖਾਲਦ ਮਹਿਰ ਹੋਣੀ, ਵਿਕਾਸ ਭੱਟ ਹੋਣੀ, ਸਾਰੇ ਅਸ਼ਫਾਕ ਸ਼ਾਕਣ, ਉੱਥੇ ਮੈਂ ਪੂਰੀ ਇਹਨਾਂ ਪਾਕਿਸਤਾਨ 'ਚ ਅੰਡਰ 17 'ਚ ਬੈਸਟ ਹੋਇਆ, 16 ਸਾਲਾਂ ਦਾ ਸੀ, ਪੂਰੇ ਪਾਕਿਸਤਾਨ 'ਚੋਂ ਬੈਸਟ ਹੋਇਆ, 10,000 ਰੁਪਈਆ ਅਤੇ 10 ਕਿਲੋ ਘੇ ਮਿਲਿਆ ਸੀ।
ਉੱਥੋਂ ਸਹੀ ਸ਼ੌਕ ਪਿਆ ਕਿ ਮਤਲਬ ਯਾਰ ਇਹ ਖੇਡਣੀ ਚਾਹੀਦੀ ਹੈ ਸਹੀ ਤੇ ਅਸੀਂ ਅੱਲਾ ਸ਼ੁਕਰ ਮਾਲਕ ਨੇ ਬੜੀ ਸਟਾਰਟ ਜੀ ਇੱਜ਼ਤ ਦੇ ਦਿੱਤੀ ਸੀ ਅੱਛਾ ਇਹ ਮੇਨ ਵਜ੍ਹਾ ਜਿਹੜੀ ਆ ਕਿ ਵੀ ਮਾਸ਼ਾਅੱਲਾ ਇੰਨੀ ਅਰੂਜ ਤੇ ਤੁਹਾਡੀ ਗੁੱਡੀ ਚੜੀ ਤੇ ਯਕਦਮ ਡਿੱਗੀ ਕਿ ਜਾਂ ਆਪ ਹੀ ਲਾ ਲਈ ਗੁੱਡੀ ਸਾਈਡ ਤੇ ਭਾਜੀ ਮੇਰੇ ਨਾ ਮੋਢੇ ਨੂੰ ਇੰਜਰੀ ਹੋ ਗਈ ਸੀ ਰਹੀਮ ਯਾਰ ਖਾਨ ਨਾਲ ਮੈਚ ਤੇ ਡਿਵੀਜ਼ਨਾਂ ਦੇ ਮੈਚ ਹੁੰਦੇ ਸੀ ਉੱਥੇ ਨਾ ਮੇਰੇ ਸੱਟ ਲੱਗ ਗਈ ਉਹ ਫਿਰ ਮੈਂ ਨਾ ਕੋਈ ਬਾਜ਼ੀਗਰਾਂ ਕੋ ਅੱਗੇ ਪਿੱਛੇ ਜਾਣ ਜੂਣ ਲੱਗ ਪਿਆ ਤੇ ਉਹ ਮੇਰਾ ਨਾ ਕੰਮ ਵੱਧ ਗਿਆ ਤਕਰੀਬਨ ਨਾ 10-11 ਕੁ ਤੱਕ ਮੈਨੂੰ ਉਹ ਇੰਜਰੀ ਬਹੁਤ ਨਾ ਤੁਹਾਨੂੰ ਪਤਾ ਫਿਰ ਜਿਹੜੇ ਇੰਨੇ ਸਾਲ ਤੁਹਾਡੇ ਵਿੱਚ ਪੈ ਜਾਣ ਤੁਸੀਂ ਖੇਡਦੇ ਵੀ ਟੌਪ 'ਤੇ ਹੋਵੋ ਫਿਰ ਉਹ ਬੰਦਾ ਪਿੱਛੇ ਤਾਂ ਜਾਂਦਾ ਹੀ ਆ ਇਸ ਵਜ੍ਹਾ ਤੋਂ ਥੋੜ੍ਹੇ ਜਿਹੇ ਬੈਕ ਦੇ ਨਾਲ ਹੁਣ ਠੀਕ ਹੋ ਗਏ ਇਨਸ਼ਾਅੱਲਾ ਹੁਣ ਤੁਹਾਨੂੰ ਨਜ਼ਰ ਹਰ ਮੈਚ ਆਇਆ ਕਰਾਂਗੇ ਅੱਲਾ ਪਾਕ ਜਿੰਨੇ ਵੀ ਕਬੱਡੀ ਪਲੇਅਰ ਨੇ ਜਿੰਨੇ ਵੀ ਪਲੇਅਰ ਆ ਸਾਰਿਆਂ ਨੂੰ ਸੱਟ ਪੀੜ ਤੋਂ ਬਚਾਵੇ ਕਿਉਂਕਿ ਸਾਡੇ ਪਾਕਿਸਤਾਨ ਦਾ ਸਰਮਾਇਆ ਵਾ ਸਦਾ ਗਰਾਊਂਡਾਂ ਦੀ ਜ਼ੀਨਤ ਬਣੇ ਰਹਿਣ ਅੱਛਾ ਵੀਰ ਜੀ ਆਪਣੇ ਇੱਕ ਤਾਂ ਉਸਤਾਦ ਆਪਣੇ ਇਹ ਨਾ ਉਸਤਾਦ ਤਾਰਾ ਗੁੱਜਰ ਹਾਂਜੀ ਇਸ ਤੋਂ ਇਲਾਵਾ ਹੋਰ ਕੋਈ ਭਾਈ ਆਪਾਂ ਭਾਈ ਸਜਾਦ ਗੁੱਜਰ ਤੋਂ ਬਹੁਤ ਸਿੱਖਣ ਨੂੰ ਮਿਲਿਆ ਮਾਸ਼ਾਅੱਲਾ ਉਸਤਾਦ ਤੋਂ ਇਲਾਵਾ ਹਾਂਜੀ ਮਾਸ਼ਾਅੱਲਾ ਭਾਈ ਸਜਾਦ ਨਾਲ ਹੀ ਹੈ ਕਬੱਡੀ ਵਾਲਿਆਂ ਜੋ ਸਾਰਿਆਂ ਨੂੰ ਬਹੁਤ ਹੀ ਆਪਣੀ ਵੱਡਾ ਭਾਈ ਆ ਉਸਤਾਦ ਵੀ ਹਰ ਤਰ੍ਹਾਂ ਉਹਨੂੰ ਆਪਣਾ ਖਿਆਲ ਵੱਡਾ ਭਾਈ ਵੀ ਖੇਡਦਾ ਰਿਹਾ ਨਹੀਂ ਮੈਂ ਵੱਡਾ ਹੀ ਆ ਅੱਛਾ ਅੱਛਾ ਮੈਂ ਕਿਹਾ ਮਤਲਬ ਭਾਈ ਸਜਾਦ ਆਪਣਾ ਵੱਡਾ ਭਰਾ ਹੀ ਆ ਉਹਨਾਂ ਉਹਦੇ ਕੋਲ ਹੀ ਰਹੇ ਆ ਸਹੀ ਉਹਨੇ ਵੀ ਬਹੁਤ ਕੁਝ ਉਹ ਤੋਂ ਵੀ ਸਿੱਖਣ ਨੂੰ ਮਿਲਿਆ ਉਹ ਤੁਹਾਨੂੰ ਪਤਾ ਹੀ ਆ ਸਾਰਾ ਕਿਸ ਮਹਿਕਮੇ ਨਾਲ ਬਿਲੋਂਗ ਕਰਦੇ ਮੈਂ ਪਾਕਿਸਤਾਨ ਵਾਰਡਾ ਵੱਲੋਂ ਖੇਡਦਾ ਜੀ ਅੱਛਾ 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 ਤਲੀਮ ਕਿੰਨੀ ਜੀ ਆਪਣੀ ਮੇਰੀ ਮੈਟ੍ਰਿਕ ਹੀ ਹੈ ਜੀ ਮਾਸ਼ਾਅੱਲਾ ਕੋਡੀ ਵਾਲੇ ਤੁਹਾਨੂੰ ਪਤਾ ਇੱਦਾਂ ਹੀ ਪੜ੍ਹਦੇ ਆ ਸ਼ਾਦੀ ਹੋ ਗਈ ਹੈ ਜੀ ਕਿ ਨਹੀਂ ਹਾਂਜੀ ਸ਼ਾਦੀ ਹੋ ਗਈ ਜੀ ਮਾਸ਼ਾਅੱਲਾ ਕਿੰਨੇ ਬੱਚੇ ਜੀ ਮੇਰੇ ਦੋ ਬੇਟੀਆਂ ਹੀ ਹੈ ਜੀ ਮਾਸ਼ਾਅੱਲਾ ਮਾਸ਼ਾਅੱਲਾ ਰਹਿਮਤ ਅੱਲਾ ਪਾਕ ਹਾਂ ਬਿਲਕੁਲ ਜੀ ਅੱਛਾ ਭਾਈ ਨੇ ਇਸ ਤੋਂ ਹਟ ਕੇ ਜਦੋਂ ਰਾਸ਼ਦ ਹੋਣਾ ਸ਼ੁਰੂ ਹੋਈ ਹੋਵੇ ਹਾਂਜੀ ਕੋਈ ਐਸਾ ਮੈਚ ਕੋਈ ਐਸਾ ਟੂਰਨਾਮੈਂਟ ਕਿ ਜਿੱਥੇ ਤੁਹਾਡੀ ਗੁੱਡੀ ਚੜੀ ਹੋਵੇ ਮੈਂ ਭਾਜੀ ਸਟਾਰਟ ਤਾਂ ਜਿੱਥੇ ਮੇਰੇ ਆਰਡਰ ਹੋਏ ਨਾ ਪਾਕਿਸਤਾਨ ਵਾਰਡਾ 'ਚ ਮੈਂ ਕਾਲਜਾਂ ਦੇ ਮੈਚ ਖੇਡਣ ਗਿਆ ਜੀ ਉੱਥੋਂ ਮੈਂ ਕਾਲਜਾਂ 'ਚ ਵੀ ਬੈਸਟ ਹੋਇਆ ਸੀ ਫਿਰ ਮੈਂ ਮੀਰਪੁਰ ਬੋਰਡ ਖੇਡਣ ਗਿਆ ਅਲਹਮਦੁਲਿਲਾ ਮਾਲਕ ਨੇ ਮੇਰੇ ਉਹਨਾਂ 18-19 ਸਾਲਾਂ 'ਚ ਬੜੀ ਇੱਜ਼ਤ ਦੇ ਦਿੱਤੀ ਸੀ ਕਿ ਮਤਲਬ ਨਾ ਹੋ ਗਈ ਸੀ ਇੱਕ ਵਾਰੀ ਕਿ ਮੁੰਡਾ 78 ਦਾ ਚੰਗਾ ਉੱਥੇ ਅਤੇ ਉੱਥੇ ਵੀ ਮੈਂ ਬੈਸਟ ਹੋਇਆ ਸੀ ਮੀਰਪੁਰ ਵੀ ਬੈਸਟ ਹੋਇਆ ਸੀ ਅਤੇ ਲਾਹੌਰ ਵੀ ਸਪੀਰੀ ਕਾਲਜ ਵੱਲੋਂ ਖੇਡਿਆ ਸੀ ਸ਼ਕੀਲ ਗੁੱਜਰ ਹੋਣਾ ਦੀ ਤਰਫੋਂ ਅਤੇ ਉੱਥੋਂ ਹੋ ਗਏ ਸੀ ਉੱਥੇ ਫਿਰ ਮੇਰੇ ਬੇਫਾਰਮ 'ਤੇ ਹੀ ਆਰਡਰ ਹੋ ਗਿਆ ਸੀ ਮੇਰਾ ਸ਼ਨਾਖਤੀ ਕਾਰਡ ਨਹੀਂ ਬਣਿਆ ਸੀ ਅੱਛਾ ਹਾਂਜੀ ਮਾਸ਼ਾਅੱਲਾ ਸਹੀ ਹੋ ਗਿਆ ਕੋਈ ਬਾਹਰ ਦਾ ਟੂਰ ਵੀ ਲੱਗਾ ਜਾਂ ਨਹੀਂ ਨਹੀਂ ਭਾਅ ਜੀ ਬਾਹਰ ਦਾ ਟੂਰ ਕੈਨੇਡਾ ਕੋ ਜਿਸਲੇ ਕਰੋਨਾ ਆ ਗਿਆ ਸੀ ਉਦੋਂ ਗੱਲ ਹੋਈ ਸੀ ਕੈਨੇਡਾ ਪੇਪਰ ਵੀ ਆ ਗਿਆ ਸੀ ਫਿਰ ਉਹ ਕੋਵਿਡ ਆ ਗਿਆ 3 ਕੁ ਸਾਲ ਤਾਂ ਉਹ ਜ਼ਾਇਆ ਹੋ ਗਿਆ ਹੁਣ ਇਨਸ਼ਾਅੱਲਾ ਇੰਗਲੈਂਡ ਗੱਲ ਹੋਣ ਡਈ ਆ ਯੂਰਪ ਜਾ ਗਿਆ ਆ ਬਹੁਤ ਦੁਨੀਆ ਬੱਚੇ ਚੱਲੇ 20-25 ਚੱਲੇ ਆ ਇਹਨਾਂ 'ਚ ਕਿਸੇ ਆਇਆ ਹਾਂਜੀ ਹਾਂਜੀ ਗੱਲ ਹੋ ਰਹੀ ਯੂਰਪ ਵੀ ਹੋ ਰਹੀ ਹੈ ਤੇ ਇੰਗਲੈਂਡ ਵੀ ਇਨਸ਼ਾਅੱਲਾ ਵੈਸੇ ਜਾਣਾ ਚਾਹੀਦਾ ਮੈਂ ਕਬੱਡੀ ਫਾਊਂਡੇਸ਼ਨ ਅੱਗੇ ਅਪੀਲ ਕਰੂੰਗਾ ਕਿ ਆਪਣੇ ਰਾਸ਼ਦ ਭਾਈ ਮਾਸ਼ਾਅੱਲਾ ਬਹੁਤ ਤਗੜੇ ਜਾਫੀ ਆ ਅਤੇ ਯਾਰ ਇਹਨਾਂ ਨਾਲ ਵੇਖਣਾ ਚਾਹੀਦਾ ਇਹਨਾਂ ਦਾ ਵੀ ਟੂਰ ਬਾਹਰ ਦਾ ਲੱਗਣਾ ਚਾਹੀਦਾ ਇਹ ਵੀ ਤਾਂ ਬਾਅਦ 'ਚ ਆਪਣੇ ਬੱਚਿਆਂ ਨੂੰ ਕਹਿ ਲੱਗਣ ਕਿ ਅਸੀਂ ਬਾਹਰ ਦੇ ਟੂਰ ਕੀਤੇ ਨਹੀਂ ਅੱਲਾ ਸ਼ੁਕਰ ਹੈ ਜੀ ਇੱਥੇ ਇੰਡੀਆ ਏਸ਼ੀਆ ਕੱਪ 2016 'ਚ ਖੇਲਿਆ ਹਾਂਜੀ ਹਾਂਜੀ ਮੈਨੂੰ ਪਤਾ ਤੁਹਾਡੀ ਵੇਖੀ ਕਬੱਡੀ ਅਸੀਂ ਬਹੁਤ ਮਾਸ਼ਾਅੱਲਾ ਜ਼ਬਰਦਸਤ ਤੁਹਾਡੇ ਜ਼ਿਆਦਾ ਜਿਹੜਾ ਸੀ ਲੱਤ ਦਾ ਜਾਫਾ ਤੁਹਾਡਾ ਬਹੁਤ ਤਗੜਾ ਜਾਫਾ ਸੀ ਲੇਕਿਨ ਯਕਦਮ ਬੰਦ ਹੋ ਜਾਣਾ ਇਹ ਕੀ ਇੰਜਰੀ ਆ ਗਈ ਸੀ ਹਾਂਜੀ ਇੰਜਰੀ ਹੋ ਗਈ ਸੀ ਅੱਛਾ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਇਹ ਇੰਜਰੀ ਆਈ ਕਿੱਥੇ ਆਈ ਮੇਰੇ ਮੋਢੇ ਨੂੰ ਜੀ ਉਸ ਤੋਂ ਬਾਅਦ ਫਿਰ ਥੋੜਾ ਜਿਹਾ ਬੈਕ ਫੁੱਟ ਤੇ ਬੰਦਾ ਆ ਜਾਂਦਾ ਨਾ ਜੀ ਤੇ ਇਨਸ਼ਾਅੱਲਾ ਹੁਣ ਮਾਸ਼ਾਅੱਲਾ ਪੂਰਾ ਫਿੱਟ ਹਾਂਜੀ ਅਲਹਮਦੁਲਿਲਾ ਦੋਏ ਟਾਈਮ ਮਿਹਨਤ ਕਰ ਰਹੇ ਆ ਅੱਲਾ ਖੈਰ ਅੱਲਾ ਨੇ ਚਾਹਿਆ ਤੇ ਬਾਹਰ ਚਲ ਗਿਆ ਤੇ ਇਨਸ਼ਾਅੱਲਾ ਤੁਹਾਨੂੰ ਵਧੀਆ ਰਿਜ਼ਲਟ ਮਿਲੇ ਅੱਲਾ ਪਾਕ ਕਰਮ ਕਰੇਗਾ ਸਾਡੀ ਦੁਆ ਵਾ ਕਿ ਅੱਲਾ ਪਾਕ ਜਿੰਨੇ ਮੁੰਡੇ ਜਾਣੇ ਆ ਨਾ ਬਾਹਰ ਸਾਰਿਆਂ ਨੂੰ ਅੱਛੇ ਤੋਂ ਅੱਛੀ ਜਿਹੜੀ ਹੈ ਨਾ ਕਾਰਕਰਦਗੀ ਕਰਨ ਉੱਥੇ ਤਾਂ ਕਿ ਪਾਕਿਸਤਾਨੀਆਂ ਦਾ ਪਤਾ ਚੱਲੇ ਪਾਕਿਸਤਾਨ ਦਾ ਨਾਮ ਰੋਸ਼ਨ ਹੋਵੇ ਹਰ ਇਲਾਕੇ ਦਾ ਜਿੱਥੇ ਜਿੱਥੇ ਇਲਾਕੇ ਦਾ ਨਾ ਉਸ ਇਲਾਕੇ ਦਾ ਅਤੇ ਪੂਰੇ ਪਾਕਿਸਤਾਨ ਦਾ ਨਾਮ ਪਲੇਅਰ ਚੰਗਾ ਮਾੜਾ ਹੋਣਾ ਉਹ ਵੱਖਰੀ ਗੱਲ ਹੈ ਅੱਲਾ ਪਾਕ ਕਿਸੇ ਦੇ ਸੱਟ ਚੋਟ ਲਾਏ ਅਸੀਂ ਸਾਰੇ ਆਪਣੇ ਹਿਸਾਬ ਕਿਤਾਬ ਦੇ ਘਰਾਂ ਦੇ ਬੰਦੇ ਬਿਲਕੁਲ ਬਿਲਕੁਲ ਤੇ ਸਾਡੇ ਸਿਰ ਤੇ ਹੀ ਸਾਡੀਆਂ ਫੈਮਿਲੀਆਂ ਚੱਲਦੀਆਂ ਸਾਰਾ ਕੁਝ ਹੁਣ ਜਿਹੜੇ ਵੀ ਤੁਸੀਂ ਪਲੇਅਰ ਦੇਖ ਲਓ ਸਾਰਿਆਂ ਨੇ ਆਪਣੀਆਂ ਫੈਮਿਲੀਆਂ ਚਲਾਈਆਂ ਉਹਨਾਂ ਦੇ ਸਿਰਾਂ ਤੇ ਹੀ ਆ ਅੱਲਾ ਪਾਕ ਸੱਟ ਚੋਟ ਕਿਸੇ ਦੇ ਨਾ ਲੱਗੇ ਆਪਣੇ ਮਾੜੀ ਚੰਗੀ ਗੇਮ ਹੋ ਜਾਣਾ ਉਹ ਵੱਖਰੀ ਗੱਲ ਆ ਭਾਜੀ ਹੁਣ ਮਤਲਬ ਅਸੀਂ ਕੋਈ 2 ਸਾਲ ਹੋ ਗਏ ਥੋੜਾ ਪਿੱਛੇ ਨੂੰ ਆਏ ਆ ਤਾਂ ਕੋਈ ਮਸਲਾ ਨਹੀਂ ਜਿਹੜੇ ਤੁਸੀਂ ਫਿੱਟ ਹੁੰਦੇ ਹੋ ਨਾ ਜੀ
फिर ਤੁਸੀਂ ਅੱਗੇ ਵੀ ਜਾ ਸਕਦੇ ਜੇ ਤੁਹਾਡੇ ਸੱਟ ਲੱਗ ਜਾਂਦੀ ਹੈ ਤੁਹਾਡੇ ਅੰਦਰ ਖੌਫ ਪੈਦਾ ਹੋ ਜਾਂਦਾ ਹੈ ਫਿਰ ਬੰਦਾ ਪਿੱਛੇ ਆ ਜਾਂਦਾ ਹੈ ਅੱਲਾਹ ਪਾਕ ਸੱਟ ਚੋੜ ਤੋਂ ਸਾਰਿਆਂ ਨੂੰ ਬਚਾਵੇ ਜਿਹੜੇ ਵੀ ਜਾ ਰਹੇ ਆ ਜਾਂ ਸਾਡੇ ਗੱਲਾਂ ਬਾਤਾਂ ਚੱਲਣੀਆਂ ਅੱਲਾਹ ਪਾਕ ਸਾਰਿਆਂ ਨੂੰ ਕਾਮਯਾਬ ਕਰੇ ਅੱਛਾ ਮੈਂ ਜਿਹੜੀ ਹੈ ਨਾ ਸਾਰੇ ਕਬੱਡੀ ਪਲੇਅਰਾਂ ਅੱਗੇ ਮੈਂ ਅਕਸਰ ਤੁਸੀਂ ਸ਼ਾਇਦ ਮੈਨੂੰ ਸਵਾਲ ਕੋਈ ਸੁਣਿਆ ਕਿ ਨਹੀਂ ਸੁਣਿਆ ਮੈਂ ਇਹ ਦੁਆ ਕਰਦਾ ਨਵਾਂ ਕਿ ਜਦੋਂ ਤੁਸੀਂ ਜਾਣਾ ਨਾ ਗਰਾਊਂਡ ਦੇ ਵਿੱਚ ਭਾਈ ਨਾ ਬਾ ਵਜ਼ੂ ਹੋ ਕੇ ਮਾਂ ਪਿਓ ਦੀਆਂ ਦੁਆਵਾਂ ਲੈ ਕੇ ਮਾਂ ਦੇ ਕੋਲੋਂ ਸਿਰ 'ਤੇ ਪਿਆਰ ਲੈ ਕੇ ਮਾਂ ਨੂੰ ਦੱਸ ਕੇ ਜਾਣਾ ਵਾ ਕਿ ਮਾਂ ਮੈਂ ਫਲਾਣੀ ਜਗ੍ਹਾ ਮੈਂ ਇੱਥੇ ਨਹੀਂ ਜਾ ਰਿਹਾ ਮਗਰ ਦੁਆ ਕਰੇ ਸਹੀ ਬਾਤ ਅਤੇ ਅੱਲਾਹ ਪਾਕ ਮਾਂ ਦੀ ਦੁਆ ਨਹੀਂ ਰੱਦ ਕਰਦਾ ਬਿਲਕੁਲ ਸੱਚੀ ਗੱਲ ਹੈ ਤੁਹਾਡੀ ਸੱਚੀ ਅਤੇ ਜਿਹੜੇ ਭਰਾ ਮੇਰੇ ਕਬੱਡੀ ਖੇਡਦੇ ਆ ਜਾਂ ਦੂਸਰੇ ਜਿਹੜੇ ਵੀ ਆ ਹਰ ਇਨਸਾਨ ਨੂੰ ਮਾਂ ਦੀ ਤਾਬਿਆਦਾਰੀ ਕਰੋਗੇ ਨਾ ਅਤੇ ਅਲਹਮਦੁਲਿਲਾ ਸਮਾਨ ਦੀਆਂ ਬੁਲੰਦੀਆਂ ਦੂਰ ਕੋਈ ਨਹੀਂ ਬਿਲਕੁਲ ਜੀ ਸੱਚੀ ਗੱਲ ਉਹ ਬੰਦਾ ਦੁਨੀਆ 'ਤੇ ਚਮਕਦਾ ਵਾ ਜਿਹੜਾ ਮਾਂ ਦੀ ਕਦਰ ਕਰਦਾ ਮਾਂ ਦੀ ਪਿਓ ਦੀ ਹਰ ਆਪਣੇ ਤੋਂ ਵੱਡੇ ਦੀ ਕਰਨੀ ਚਾਹੀਦੀ ਹੈ ਲੇਕਿਨ ਮਾਂ ਦਾ ਤਾਂ ਪਿਓ ਦਾ ਕੁਛ ਰੁਤਬਾ ਹੀ ਆਲਾ ਸਹੀ ਗੱਲ ਅਤੇ ਮਾਂ ਪਿਓ ਦੀਆਂ ਦੁਆਵਾਂ ਦੇ ਨਾਲ ਹੀ ਬੰਦਾ ਅੱਗੇ ਜਾਂਦਾ ਜੇ ਤਾਂ ਮਾਂ ਪਿਓ ਦੀਆਂ ਬਦਦੁਆਵਾਂ ਨਾ ਕਿਸੇ ਕੋਲ ਲਿਓ ਜੇ ਬਦਦੁਆ ਲੱਗ ਜਾਵੇ ਤਾਂ ਬੰਦਾ ਇੱਥੇ ਵੀ ਜ਼ਲੀਲ ਹੈ ਅਤੇ ਆਖ ਵਿੱਚ ਵੀ ਜ਼ਲੀਲ ਹੁੰਦਾ ਸੱਚੀ ਗੱਲ ਅੱਛਾ ਭਾਈ ਨਾ ਆਪਣੇ ਪਾਕਿਸਤਾਨ ਦੇ ਵਿੱਚੋਂ ਤੁਹਾਨੂੰ ਸਭ ਤੋਂ ਅੱਛਾ ਰੇਡਰ ਕਿਹੜਾ ਲੱਗਦਾ ਵਾ ਹੁਣ ਨਹੀਂ ਜਦੋਂ ਤੁਸੀਂ ਖੇਡਦੇ ਸੀ ਉਦੋਂ ਤੁਹਾਨੂੰ ਕਿਹੜਾ ਲੱਗਦਾ ਸੀ ਕਿ ਸਭ ਤੋਂ ਅੱਛਾ ਜਿਹੜਾ ਸੀ ਮਤਲਬ ਕਿ ਪਿਛਲੇ ਜਾਂ ਹੁਣ ਸਾਡੇ ਦੌਰ ਵਾਲੇ ਇੰਜਰੀ ਲੱਗਣ ਤੋਂ ਪਹਿਲੇ ਜੇ ਤੁਹਾਨੂੰ ਇੰਜਰੀ ਹੋਈ ਹੈ ਨਾ ਹਾਂਜੀ ਇਸ ਤੋਂ ਤੁਹਾਡੇ ਜੋਟ ਦੇ ਭਾਜੀ ਚਿਸ਼ਤੀ ਵਧੀਆ ਰੇਡਰ ਹੈ ਅੱਛਾ ਹੀਰਾ ਬੱਟ ਵਧੀਆ ਰੇਡਰ ਹੈ ਭਾ ਮਾਨਾ ਇਹ ਚੰਗੇ ਤਿੰਨੇ ਬਿਲਕੁਲ ਬਿਲਕੁਲ ਅੱਲਾਹ ਪਾਕ ਇਹਨਾਂ ਨੂੰ ਸੱਟ ਚੋੜ ਤੋਂ ਬਚਾਵੇ ਸਿਹਤ ਤੰਦਰੁਸਤੀ ਵਾਲੀ ਜ਼ਿੰਦਗੀ ਦੇਵੇ ਬਿਲਕੁਲ ਜੀ ਆਮੀਨ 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 ਮਾਨ ਅੱਛਾ ਆਪਣੇ ਪਾਕਿਸਤਾਨ ਦੇ ਵਿੱਚੋਂ ਸਟੋਪਰਾਂ 'ਚੋਂ ਕਿਹੜੇ ਤੁਹਾਨੂੰ ਦੋ ਚਾਰ ਵਧੀਆ ਲੱਗਦੇ ਆ ਜਿਹੜੇ ਕਿ ਵੀ ਹਰਫਨ ਮੌਲਾ ਜਿਹਨਾਂ ਨੂੰ ਕਿਹਾ ਜਾਂਦਾ ਜਿਹਨਾਂ ਤੁਸੀਂ ਸਮਝਦੇ ਕਿ ਯਾਰ ਆਹ ਬੰਦੇ ਜਿਹੜੇ ਜਾ ਇੱਕ ਮੈਚ ਵੱਲੋਂ ਖਲੋਤੇ ਹੋ ਨਾ ਕਿਸੇ ਇੱਕ ਟੀਮ ਵੱਲੋਂ ਇਹ ਕਿਸੇ ਟਾਈਮ ਵੀ ਪਾਸਾ ਚੇਂਜ ਕਰ ਸਕਦੇ ਆ ਆਪਣਾ ਜੀ ਇੱਕੋ ਹੀ ਫੇਵਰੇਟ ਜਾਫੀ ਹੈ ਭਾਈ ਸਜਾਦ ਹੀ ਉਹਨੂੰ ਤਾਂ ਦੁਨੀਆ ਜਾਣਦੀ ਹੈ ਬਿਲਕੁਲ ਇੱਦਾਂ ਹੀ ਭਾ ਮੁਸ਼ਰਫ ਇਹ ਦੋਨੇ ਆਪਾਂ ਨੂੰ ਪਸੰਦ ਹੈ ਆਪਾਂ ਇਹਨਾਂ ਨੂੰ ਲਾਈਕ ਕਰਦੇ ਅੱਜ ਵਾਲੇ ਦੌਰ ਦੇ ਵਿੱਚੋਂ ਅੱਜ ਵਾਲੇ ਦੌਰ 'ਚ ਭਾਈ ਸਾਰੇ ਵੈਸੇ ਵਧੀਆ ਹੀ ਆ ਚਲੋ ਹੁਣ ਆਪਣਾ ਨਫੀਸ ਮੁੰਡਾ ਚੰਗਾ ਜੀ ਹਰਫਨ ਮੌਲਾ ਹਾਂਜੀ ਬਿਲਕੁਲ ਮਤਲਬ ਜਿਹੜਾ ਆਪਣਾ ਕੰਮ ਪਾਈ ਜਾਂਦਾ ਹੈ ਜਿੱਥੇ ਵੀ ਖੇਡੇ ਆਪਣਾ ਕੰਮ ਕਰ ਜਾਂਦਾ ਕਰ ਜਾਂਦਾ ਤੇ ਹੁਣ ਉਹ ਅਬੈਦੁੱਲਾ ਰਾਜਪੂਤ ਮੈਨੂੰ ਚੰਗਾ ਲੱਗਦਾ ਚੰਗਾ ਫੜਦਾ ਬੰਦੇ ਨੂੰ ਬਿਲਕੁਲ ਬਿਲਕੁਲ ਮੈਨੂੰ ਮਤਲਬ ਕਿ ਜਿੱਦਾਂ ਮੈਂ ਉੱਤੋਂ ਲੱਗਦਾ ਜੀ ਮੈਨੂੰ ਉਹੀ ਬੰਦੇ ਪਸੰਦ ਹੈ ਅਬੈਦੁੱਲਾ ਰਾਜਪੂਤ ਵਧੀਆ ਬੰਦੇ ਨੂੰ ਭੱਜ ਦੌੜ ਕੇ ਬੰਦੇ ਦੀ ਆਪਣੋ ਆਪਣੇ ਜ਼ਿਹਨ ਦਾ ਹਿਸਾਬ ਹੁੰਦਾ ਨਾ ਹਾਂਜੀ ਹਾਂਜੀ ਬਿਲਕੁਲ ਇਦਾਂ ਹੀ ਹੈ ਸਹੀ ਹੈ ਇਸ ਤੋਂ ਹਟ ਕੇ ਇੰਡੀਆ ਵਾਲੇ ਚੱਲ ਜਾਈਏ ਚੜ੍ਹਦੇ ਪੰਜਾਬ ਦੀ ਗੱਲ ਕਰੀਏ ਉੱਥੋਂ ਤੁਹਾਨੂੰ ਸਟੋਪਰਾਂ 'ਚੋਂ ਕੋਈ ਦੋ ਚਾਰ ਕਿਹੜੇ ਅੱਛੇ ਲੱਗਦੇ ਆ ਮੈਨੂੰ ਭਾਈ ਪਾਲਾ 'ਚ ਲਾਲਪੁਰੀਆ ਮੇਰਾ ਫੇਵਰੇਟ ਵੀ ਹੈ ਅਤੇ ਨੰਗਲ ਅੰਬੀਆ ਸੰਦੀਪ ਮਰ ਗਿਆ ਉਹ ਮੈਨੂੰ ਬਹੁਤ ਤਕੜਾ ਜਾਫੀ ਲੱਗਦਾ ਉਹਦੇ ਨਾਲ ਬਹੁਤ ਵਾਦਾ ਹਾਂਜੀ ਉਹਨਾਂ ਬਹੁਤ ਮਾੜਾ ਬੱਚੇ ਵੀ ਛੋਟੇ ਹੈ ਜੀ ਬਹੁਤ ਛੋਟੇ ਸੱਚੀ ਤੇ ਬਹੁਤ ਜ਼ੁਲਮ ਹੋਇਆ ਰੋਣ ਨਿਕਲਣਾ ਭਾਜੀ ਇਹ ਕਬੱਡੀ ਅਸੀਂ ਕਬੱਡੀ ਖੇਡਦੇ ਨਾ ਭਾਵੇਂ ਉੱਧਰ ਹੈ ਜਾਂ ਇੱਧਰ ਹੈ ਅਤੇ ਜਿੱਦਾਂ ਹੁਣ 2016 'ਚ ਇੱਥੇ ਵੀ ਆਏ ਸੀਗੇ ਚਲੋ ਸੰਦੀਪ ਹੁਣੀ ਤਾਂ ਨਹੀਂ ਆਏ ਸੀ ਲੇਕਿਨ ਭਾਈ ਗੁਰਲਾਲ ਹੁਣੀ MLA ਇਹ ਸਾਰੇ ਆਏ ਸੀਗੇ ਤੇ ਉਹਨਾਂ ਨੇ ਵੀ ਗੱਲਾਂ ਬਾਤਾਂ ਲੇਕਿਨ ਸੰਦੀਪ ਨੰਗਲ ਅੰਬੀਆ ਵਧੀਆ ਬੰਦਾ ਸੀ ਕਬੱਡੀ ਲਈ ਇਹ ਬਹੁਤ ਕੀਤਾ ਜੀ ਲੈਜੈਂਡ ਸੀਗਾ ਏਦਾਂ ਕੋਈ ਨਹੀਂ ਕਰਦਾ ਘਰਾਂ ਦੀਆਂ ਗਰੀਬੀਆਂ ਕੱਢੀਆਂ ਉਸ ਬੰਦੇ ਨੇ ਬੰਦੇ ਬਾਹਰ ਖੜੇ ਆ ਬੰਦੇ ਬਾਹਰ ਲੱਗਿਆ ਉਹਦਾ ਉਹ ਮੇਰਾ ਫੇਵਰੇਟ ਸੀ ਉਹ ਤਾਂ ਪਾਲਾ ਜਲਾਲ ਬਿਲਕੁਲ ਇਹੋ ਜਿਹੇ ਲੋਕ ਕਦੇ ਨਹੀਂ ਭੁੱਲਦੇ ਅੱਛਾ ਭਾਈ ਨਾ ਸ਼ਕੀਲ ਜੱਟ ਦੇ ਨਾਲ ਹਵਾਲੇ ਨਾਲ ਗੱਲ ਕਰੀਏ ਉਹਨਾਂ ਨਾਲ ਤੁਹਾਡਾ ਦੌਰ ਕਿੰਜ ਦਾ ਗੁਜ਼ਰਿਆ ਕਿੰਨਾ ਗੁਜ਼ਰਿਆ ਅਸੀਂ ਏਸ਼ੀਆ ਕੱਪ ਵੀ ਇਕੱਠੇ ਖੇਡਿਆ ਜੀ ਇੱਕ ਰੂਮ 'ਚ ਵੀ ਰਹਿੰਦੇ ਸੀ ਇਕੱਠੇ ਬੜੀ ਗੱਲਬਾਤ ਸੀਗੀ ਬਹੁਤ ਅੱਛਾ ਇਨਸਾਨ ਸੀਗਾ ਅੱਲਾਹ ਪਾਕ ਨੂੰ ਜਨਤਾ 'ਚ ਘਰ ਦੇਵੇ ਬਹੁਤ ਦੁੱਖ ਲੱਗਾ ਬਹੁਤ ਮਣਖ ਲੱਗਾ ਉਸ ਬੰਦੇ ਦੀ ਮੌਤ ਦਾ ਨਾ ਅਤੇ ਇਨਸਾਨ ਬੜਾ ਅੱਛਾ ਸੀ ਮਤਲਬ ਕਈ ਬੰਦੇ ਹੁੰਦੇ ਨਾ ਤੁਸੀਂ ਕੋਈ ਕੋਈ ਸਟਾਈਲ ਦਾੜੀ ਦਾ ਮਾਰ ਲਓ ਵਾਲਾਂ ਦਾ ਚੱਕ ਲਓ ਲੋਕ ਕਹਿਣਗੇ ਫੁਕਰਾ ਯਾਰ ਮਤਲਬ ਅਸੀਂ ਕਹਿੰਦੇ ਨਾ ਕੋਈ ਬੰਦਾ ਵੀ ਕਰ ਲਵੇ ਉਹ ਯਾਰ ਇਹਨੂੰ ਔਕਾਤ ਭੁੱਲੀ ਆ ਫਲਾਂ ਲੇਕਿਨ ਸ਼ਕੀਲ ਜੱਟ ਜੋ ਵੀ ਕਰਦਾ ਸੀ ਨਾ ਲੋਕਾਂ ਨੂੰ ਕਹਿੰਦੇ ਸੀ ਯਾਰ ਆਹ ਸੋਹਣਾ ਹੀ ਲੱਗਦਾ ਵਾ ਠੀਕ ਆ ਹਸਮੁੱਖ ਬੰਦਾ ਸੀ ਸ਼ੁਕਲ ਬੜੇ ਲਾਉਂਦਾ ਸੀ ਏਸ਼ੀਆ ਕੱਪ 'ਚ ਮੇਰੇ ਨਾਲ ਸਾਡੇ ਨਾਲ ਹੀ ਰਿਹਾ ਅਤੇ ਬੜੀਆਂ ਯਾਦਾਂ ਬਾਕੀ ਮੈਚਾਂ 'ਤੇ ਮਿਲਣਾ ਆ ਬਾਬਿਆਂ ਵਾਲੇ ਮੈਚ ਕਰਾਇਆ ਸੀ ਮਰਨ ਤੋਂ ਉਹ ਤੋਂ ਕੁਝ 3 ਕੁ ਮਹੀਨੇ ਪਹਿਲਾਂ
ਸ਼ਬਾਦ ਬਾਬਰ ਨੇ ਸਾਡੇ ਐਮ ਐਨ ਏ ਨੇ ਉੱਥੇ ਵੀ ਆਇਆ ਸੀਗਾ ਲੇਕਿਨ ਆਪਣਾ ਪਿਆਰ ਵੀ ਵਧੀਆ ਸੀ ਮੈਚਾਂ ਤੇ ਇਕੱਠੇ ਜਾਂਦੇ ਜਾਂਦੇ ਸੀਗੇ ਬਹੁਤ ਅੱਛਾ ਇਨਸਾਨ ਸੀ ਬਿਲਕੁਲ ਅੱਲਾਹ ਪਾਕ ਜੀ ਉਹਨਾਂ ਦੇ ਲਵਾਹਕੀ ਨੂੰ ਬਿਲਕੁਲ ਉਹਨਾਂ ਦੇ ਘਰ ਗਏ ਜੀ ਬਜ਼ੁਰਗਾਂ ਨੂੰ ਪਿੱਛੇ ਜੇ ਮੈਂ ਤਾਂ ਭਾਈ ਸਜਾਦ ਫਿਰ ਗਏ ਸੀ ਘਰ ਉਹਨਾਂ ਦੇ ਉਹਦੇ ਬਜ਼ੁਰਗਾਂ ਨੂੰ ਮਿਲ ਕੇ ਉੱਧਰ ਨੂੰ ਜਾਈਏ ਤਾਂ ਜ਼ਰੂਰ ਮਿਲ ਕੇ ਜਾਈਦਾ ਰੋਣ ਨਿਕਲ ਜਾਂਦਾ ਰੋਣ ਪਿੰਡਲ ਵੇਖ ਕੇ ਰੋਣ ਨਿਕਲ ਜਾਂਦਾ ਭਾਈ ਕਬਰ ਤੇ ਗਏ ਆ ਬਹੁਤ ਨਾ ਬਹੁਤ ਦੁੱਖ ਲੱਗਾ ਵਾਹਦ ਉਹ ਪਲੇਅਰ ਜਿਹਨੂੰ ਦੁਨੀਆ ਰੋਈ ਦੁਨੀਆ ਰੋਈ ਹਰ ਦੁਨੀਆ ਦੇ ਜਿੰਨਾ ਵੀ ਹੈ ਨਾ ਜਿਹੜਾ ਜਿਹੜਾ ਜਾਣਦਾ ਸੀ ਉਹਦੀ ਅੱਖ 'ਚ ਪਾਣੀ ਲਾਜ਼ਮੀ ਸੁਣ ਕੇ ਸੱਚੀ ਗੱਲ ਭਾਜੀ ਮਰਨਾ ਸਾਰਿਆਂ ਹੀ ਹੈ ਸਾਰੇ ਮਰਨ ਲੇਕਿਨ ਸ਼ਕੀਲ ਜੱਟ ਇੱਕ ਵੱਖਰਾ ਜਿਹਾ ਬੰਦਾ ਸੀ ਵੱਖਰਾ ਉਹਦੇ ਦਿਲ 'ਚ ਕੋਈ ਗੱਲ ਨਹੀਂ ਹਰ ਟਾਈਮ ਹੱਸਣਾ ਉਸ ਬੰਦੇ ਨੇ ਭਾਜੀ ਇਸ ਵਾਸਤੇ ਕਹਿੰਦੇ ਆ ਨਾ ਕਾਮ ਕਰੋ ਐਸੇ ਕਿ ਮਿਸਾਲ ਬਣ ਜਾ ਸਹੀ ਬਾਤ ਹਰ ਕਦਮ ਚੱਲੋ ਐਸੇ ਕਿ ਨਿਸ਼ਾਨ ਬਣ ਸੱਚੀ ਗੱਲ ਸੱਚੀ ਦੁਨੀਆ ਉੱਤੇ ਰਹਿ ਕੇ ਬੰਦਿਆ ਇੰਜ ਦੇ ਅਮਲ ਕਮਾ ਕੋਲ ਹੋਵੇਂ ਤੇ ਹੱਸਣ ਸਾਰੇ ਟੁਰ ਜਾਵੇਂ ਤੇ ਹਰ ਕੋਈ ਕਰੇ ਦਵਾ ਸਹੀ ਗੱਲ ਸਹੀ ਗੱਲ ਇਹ ਜੀ ਅੱਲਾ ਪਾਕ ਦੀ ਦੇਣ ਆ ਸਹੀ ਬਾਤ ਹੈ ਭਾਈ ਬਾਕੀ ਜਿਹੜਾ ਕਬੱਡੀ ਨੂੰ ਘੱਟ ਆ ਉਹ ਪੈ ਗਿਆ ਉਹ ਪੂਰਾ ਨਹੀਂ ਹੋ ਸਕਦਾ ਲੇਕਿਨ ਅੱਗੇ ਅਸੀਂ ਰੱਬ ਅੱਗੇ ਦੁਆ ਕਰਦੇ ਹਾਂ ਮੈਂ ਜਦੋਂ 2023 ਸ਼ੁਰੂ ਹੋਇਆ ਨਾ ਉਦੋਂ ਮੇਰੇ ਜ਼ਿਹਨ 'ਚ ਨਹੀਂ ਮੈਂ ਕਿਹੜੇ ਪਲੇਅਰ ਦਾ ਇੰਟਰਵਿਊ ਕਰਨ ਗਿਆ ਅਤੇ ਮੈਂ ਅਸੀਂ ਉੱਥੇ ਬਹਿ ਕੇ ਦੁਆ ਕੀਤੀ ਕਿ ਸੋਹਣਿਆ ਰੱਬਾ ਆਹ 2023 ਜਿਹੜਾ ਸ਼ੁਰੂ ਹੋਇਆ ਨਾ ਸਾਨੂੰ 2022 ਤੱਕ ਬਹੁਤ ਘਾਟੇ ਪਏ ਆ ਕਬੱਡੀ ਦੇ ਇੰਡੀਆ 'ਚ ਵੀ ਹਾਂ ਅਤੇ ਅੱਗੇ ਆਪਣੀ ਸ਼ਫਕਤ ਦਾ ਹੱਥ ਰੱਖੀ ਸਹੀ ਬਾਤ ਆਮੀਨ ਬੜੀ ਮੁਸ਼ਕਿਲ ਇੱਕ ਪਲੇਅਰ ਤਿਆਰ ਕਰਨ ਵਾਸਤੇ ਭਾਜੀ ਜ਼ਿੰਦਗੀ ਲੰਘ ਜਾਂਦੀ ਬਹੁਤ ਔਖਾ ਜਦੋਂ ਕਹਿੰਦੇ ਆ ਨਾ ਕਿ ਫਲ ਪੱਕਣ ਦੇ ਆਵੇ ਤਾਂ ਤੋੜ ਕੇ ਕੋਈ ਹੋਰ ਲੈ ਜਾਵੇ ਫਿਰ ਦੁੱਖ ਬੋਲਾ ਮਨਖ ਲੱਗਦਾ ਬਹੁਤ ਜ਼ਿਆਦਾ ਕੀਤੀ ਮਿਹਨਤ ਨਾਲ ਕਮਾਈ ਹੋਵੇ ਲੁੱਟ ਚੋਰ ਜਾਵਣ ਬੜਾ ਦੁੱਖ ਲੱਗਦਾ ਗੁੱਡੀ ਅੱਧ ਸਮਾਨ ਚੜਾਈ ਹੋਵੇ ਟੁੱਟ ਡੋਰ ਜਾਵੇ ਬੜਾ ਦੁੱਖ ਇਹਨੂੰ ਕਹਿੰਦੇ ਡੋਰ ਸਹੀ ਗੱਲ ਆਹ ਡੋਰ ਟੁੱਟ ਜਾਂਦਾ ਭਾਜੀ ਫੈਮਿਲੀਆਂ ਸਫ਼ਰ ਬੜਾ ਕਰਦੀਆਂ ਸਾਡੇ ਮਗਰ ਮਤਲਬ ਆਪਣੇ ਬੱਚਿਆਂ ਤੋਂ ਲੁਕੋ ਲੁਕੋ ਕੇ ਚੀਜ਼ਾਂ ਖਿਲਾਣੀਆਂ ਕਿ ਸਾਡਾ ਬੱਚਾ ਚਲੋ ਪਲ ਜਾਏ ਕੱਲ ਨੂੰ ਸਾਡਾ ਨਾਂ ਹੋ ਜਾਊਗਾ ਨਾਮ ਰੋਸ਼ਨ ਕਰੇਗਾ ਤੇ ਬਹੁਤ ਦੁੱਖ ਲੱਗਿਆ ਉਸ ਬੰਦੇ ਦਾ ਵੀ ਜਿੰਨੇ ਵੀ ਕਬੱਡੀ ਦੇ ਸਾਡੇ ਮੁਜ਼ੰਮਲ ਬੂਟਾ ਆ ਮੁਜ਼ੰਮਲ ਬੂਟਾ ਹੋ ਗਿਆ ਭਾਈ ਤਜੰਮਲ ਬਾਜਵਾ ਬਹੁਤ ਤਗੜਾ ਰੇਡਰ ਬਹੁਤ ਤਗੜਾ ਰੇਡਰ ਉਹਨਾਂ ਵੀ ਬੜੀਆਂ ਯਾਦਾਂ ਸੀ ਭਾਈ ਹਾਏ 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 ਬਿਲਕੁਲ ਇਦਾਂ ਹੀ ਉਹਨਾਂ ਦੀ ਦੁਨੀਆ ਪੂਰੀ ਰੋਈ ਸੱਚੀ ਗੱਲ ਦੁਨੀਆ ਹੀ ਬਹੁਤ ਆਪਣਾ ਉਹ ਨਵਾਜ਼ ਮਾਜੂ ਨਵਾਜ਼ ਮਾਜੂ ਜੀ ਆਪਣਾ ਜਹਾਂਗੀਰ ਵਾਲਾ ਜਹਾਂਗੀਰ ਵਾਲਾ ਉਹ ਵੀ ਬਹੁਤ ਅੱਛਾ ਆਦਮੀ ਬਹੁਤ ਅੱਛਾ ਇਨਸਾਨ ਸੀਗਾ ਜੀ ਅੱਲਾਹ ਪਾਕ ਉਹਨਾਂ ਨੂੰ ਸਾਰਿਆਂ ਨੂੰ ਭਾਈ ਤਜੰਮਲ ਬਾਜਵਾ ਸਭ ਜਿੰਨੇ ਵੀ ਫੌਤ ਹੋ ਗਏ ਨਾ ਇਹਨਾਂ ਨੂੰ ਅੱਲਾਹ ਪਾਕ ਜਿੰਨਾਂ ਦੀ ਆਖਰਤ ਵਾਲੀ ਮੰਜ਼ਿਲ ਸਹੀ ਗਾ ਆਸਾਨ ਕਰੇ ਤੇ ਜਿੱਥੇ ਉਹ ਲੇਟੇ ਆ ਕਰਵਟ ਕਰਵਟ ਆਸਾਨੀਆਂ ਪੈ ਸਹੀ ਬਾਤ ਬਹੁਤ ਰੱਬ ਅੱਗੇ ਦੁਆ ਵਾ ਆਮੀਨ ਜੀ ਤੇ ਭਾਈ ਨਾ ਇਸ ਤੋਂ ਇਲਾਵਾ ਤੁਸੀਂ ਕੋਈ ਜਿੰਮ ਵਗੈਰਾ ਕਰਦੇ ਜੇ ਕਿ ਨਹੀਂ ਹਾਂਜੀ ਭਾਜੀ ਮੈਂ ਜਿੰਮ ਵੀ ਕਰਦਾ ਸ਼ਹਿਰ ਤੇ ਜਿਲੇ ਕਬੱਡੀ ਖੇਲੀ ਦੀ ਗਰਾਊਂਡ ਪਿੰਡ ਚੱਲ ਜੀ ਦਾ ਉੱਥੇ ਵੀ ਪਿੰਡ ਵੀ ਆਪਣਾ ਘਰ ਹੈ ਤੇ ਇੱਥੇ ਵੀ ਮਾਸ਼ਾਅੱਲਾ ਹਾਂਜੀ ਸਹੀ ਵਾਲਾ ਸਾਹਿਬ ਕੀ ਕਰਦੇ ਮੇਰੇ ਵਾਲਾ ਸਾਹਿਬ ਬਾਬੜਾ ਜੀ ਸੀਗੇ ਜੀ ਮਲਾਜ਼ਮ ਅੱਛਾ ਬਾਬੜਾ ਸੀ ਹਾਂਜੀ ਜਾਨੀ ਫਿਰ ਤੈਨੂੰ ਇਹਦੀ ਟੈਨਸ਼ਨ ਕੋਈ ਨਹੀਂ ਵਾਸ ਦੀ ਚੱਲੀ ਗਿਆ ਹਿਸਾਬ ਕਿਤਾਬ ਹਾਂਜੀ ਅੱਲਾਹ ਪਾਕ ਦਾ ਕਰਮ ਆ ਹਾਂਜੀ ਰਿਟਾਇਰਡ ਹੋ ਗਏ ਉਹ ਸਾਰਿਆਂ ਦੇ ਅੱਲਾਹ ਪਾਕ ਆਪਣਾ ਕਰਮ ਕਰੇ ਤੇ ਕਿ ਇੱਕ ਹੀ ਹੁੰਦਾ ਨਾ ਕਿ ਵੀ ਬਹੁਤ ਤੰਗ ਦਸਤੀ ਦੇ ਵਿੱਚੋਂ ਨਿਕਲ ਕੇ ਅੱਗੇ ਹਾਂਜੀ ਹਾਂਜੀ ਨਹੀਂ ਜੀ ਮਾਲਕ ਨੇ ਕੋਈ ਛੋੜ ਨਹੀਂ ਦਿੱਤੀ ਜੋ ਦਿਲ ਕੀਤਾ ਜ਼ਿੰਦਗੀ ਦੇ ਵਿੱਚ ਉਹੀ ਕੀਤਾ ਹੈ ਭਾਈ ਸਹੀ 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 ਤੇ ਹਜੇ ਤੱਕ ਤਾਂ ਮਾਲਕ ਨੇ ਨਾ ਬਹੁਤ ਹੱਥ ਸਵਾਲਾ ਕੀ ਕਹਿੰਦੇ ਹੁੰਦੇ ਰੱਖਿਆ ਬੜੀ ਗੱਲ ਬੜੀ ਗੱਲ ਠੀਕ ਹੋ ਗਿਆ ਵੀਰ ਜੀ ਇਸੇ ਨਾਲ ਹੀ ਤੁਸੀਂ ਆਪਣੇ ਛੋਟੇ ਵੀਰਾਂ ਨੂੰ ਵੱਡਿਆਂ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕਬੱਡੀ ਦੇ ਰਿਲੇਟਡ ਹੈ ਕਬੱਡੀ ਨੂੰ ਵੇਖਦੇ ਆ ਕੁਛ ਕਬੱਡੀ ਨੂੰ ਖੇਡਦੇ ਆ ਛੋਟੇ ਬੱਚੇ ਜਿਹੜੇ ਜਵਾਨ ਹੁੰਦੇ ਆ ਜਿਹੜੇ ਰਾਤੋ ਰਾਤ ਕਹਿੰਦੇ ਅਸੀਂ ਕੈਨੇਡਾ ਯੂਰਪ ਜਾ ਕੇ ਖੇਡੀਏ ਨਹੀਂ ਭਾਜੀ ਇੱਦਾਂ ਹੁੰਦੀ ਨਹੀਂ ਹੈਗੀ ਸਾਡੇ ਕੋਈ ਬੜੇ ਮੁੰਡੇ ਆਉਂਦੇ ਆ ਉਹ ਕਹਿੰਦੇ ਕਿ ਜਿੱਦਾਂ ਇਹਨਾਂ ਨੂੰ ਗੱਡੀਆਂ ਲੈਣ ਸਵੇਰੇ ਸ਼ਾਮੀ ਆਉਂਦੇ ਜਾਂਦੇ ਆ ਅਸੀਂ ਇੱਦਾਂ ਹੀ ਹੋ ਜਾਈਏ 6 ਮਹੀਨਿਆਂ ਹੀ ਤਿਆਰ ਲੇਕਿਨ ਇਹਦੇ ਲਈ ਟਾਈਮ ਲੱਗਦਾ ਭਾਜੀ ਟਾਈਮ ਲੱਗਦਾ ਕੋਈ 5-6 ਸਾਲ ਤੁਹਾਨੂੰ ਕਰਨ ਮਸਟ ਹੈ ਜ਼ਾਇਆ ਕਰਨੇ ਹੀ ਪੈਣੇ ਆ ਮਗਰ ਕੱਛੇ ਚੋਕ ਕੇ ਬੰਦਿਆਂ ਨੇ ਤੁਰਨਾ ਹੀ ਪੈਣਾ ਹੈ ਫਿਰ ਜਾ ਕੇ ਮਾਲਕ ਕੋਈ ਬਾਂਹ ਫੜਦਾ ਹੈ ਸਾਡੇ ਜਿਹੜੇ ਯੰਗਸਟਰ ਅੱਗੋਂ ਹੁਣ ਮੈਡੀਸਨ ਦਾ ਚੱਕਰ ਸਿਸਟਮ ਚੱਲ ਗਿਆ ਜੀ ਇਹ ਤੋਂ ਮੈਂ ਤਾਂ ਅਸੀਂ ਤਾਂ ਇਹੀ ਗੱਲ ਕਰਦੇ ਹਾਂ ਇਹ ਤੋਂ ਬਚਣਾ ਚਾਹੀਦਾ ਬਿਲਕੁਲ 6 ਮਹੀਨੇ ਸਾਲ ਬਾਅਦ ਤਿਆਰ ਹੋ ਜਾਊਂਗੇ ਲੇਕਿਨ ਲੌਂਗ ਟਾਈਮ ਖੇਲੂਗੇ ਇਹ ਮੈਡੀਸਨ ਜਿਹੜੀ ਹੈ ਨਾ ਇਹ ਤੁਹਾਨੂੰ ਜਲਦੀ ਚੱਕ ਤਾਂ ਦਿੰਦੀ ਹੈ ਲੇਕਿਨ 19 ਸਪੀਡ ਨਾਲ ਥੱਲੇ ਸਿੱਟਦੀ ਹੈ ਬਿਲਕੁਲ ਤੁਸੀਂ ਦੇਖਿਆ ਇੰਡੀਆ 'ਚ ਵੀ ਤੇ ਪਾਕਿਸਤਾਨ ਕਈ ਬੰਦਿਆਂ ਨੇ ਇੱਦਾਂ ਅੱਲਾ ਮਾਫ ਕਰੇ ਹੋਈ ਆ ਬਿਲਕੁਲ ਹੋਈ ਕਿ ਕੋਈ ਸੱਟ ਲੱਗਦੀ ਆ ਆਹ ਲੀਗਾਮੈਂਟ ਉਸਤਾਦ ਤਾਰਾ ਸਾਨੂੰ ਦੱਸਦਾ ਹੁੰਦਾ ਕਹਿੰਦਾ ਅਸੀਂ ਤਾਂ ਇਹ ਚੀਜ਼ਾਂ ਹੀ ਹੁਣ ਸੁਣੀਆਂ ਆਹ ਲੀਗਾਮੈਂਟ ਟੁੱਟ ਗਿਆ ਫਲਾਨਾ ਟੁੱਟ ਗਿਆ ਉਦੋਂ ਸੱਟਾਂ ਵੀ ਲੱਗ ਜਾਂਦੀਆਂ ਸੀ ਬੰਦੇ ਰਿਕਵਰ ਕਰ ਜਾਂਦੇ ਦੇਸੀ ਬੰਦੇ ਸੀ ਨਾ ਸਾਰੇ ਘੱਟ ਸੱਟਾਂ ਲੱਗਦੀਆਂ ਘੱਟ ਸੱਟਾਂ ਲੱਗਦੀਆਂ ਤੋ
कबड्डी प्लेयर की सारे बंदे जिन्हें भी है ना भाजी अंदरों बड़े मजबूत सी, बहुत मजबूत। क्यों? तो इंटरनेट का दौर नहीं सी, मोबाइलों का दौर नहीं सी। भाजी तुसी टाइम नाल सोओगे ना, बिल्कुल, ते टाइम नाल उठोगे, सच्ची गल, ताड़ी सेहत भी उन्नी अच्छी, उन्नी अच्छी, ताड़ी गेम भी उन्नी अच्छी, बिल्कुल बिल्कुल। अगर तुसी लगे मोबाइलों नूं रहना, रात नूं सोना 12-1 बजे ते सुबह नूं तुसी जाना ते पहले गंज उतरना, सच्ची गल, रौला ते इस गल दा ना। हर एक चीज, कोई भी चीज है, उहदी इक लिमिट है, बिल्कुल बिल्कुल। आखिरी मैसेज की देना चाहोगे अपने वेखण वाले वीरां? बहुत शुक्रिया जी भाजी ताड़ा, तुसी साडे कोल आए है ते नाचीज दा इंटरव्यू करन, ते बहुत शुक्रिया तुहाडे प्यार दा। बाकी जिहड़े देखण वाले आ, दुआवां याद रखियो भाई, इंशाअल्लाह जल्दी तुहानूं हुण जल्दी नज़र आउण लग पवांगे दुआरा, इंशाअल्लाह जी। अल्लाह दे हुक्म दे नाल इंजरी होई सी मोढे नूं ते अलहम्दुलिल्लाह कवर हो गई आ, अल्लाह पाक दे करम दे नाल। तुसी वी दुआ करियो कि माशाअल्लाह बहुत तगड़ी टीम जिहड़ी आ पाकिस्तान दी बाहर दे मुल्कां जा रही आ, उत्थे जाके खेलने वास्ते मुख्तलिफ क्लबों लोग खेलेंगे, तो सारे जिन्हें भी कबड्डी प्लेयर की जेड़ा जेड़ा मेरा वीडियो वेखदा ना, सारे भरावां अगे दुआ कि इन्हां भरावां वास्ते दुआ करो, खुसूसी कि इन्होंने बगाने मुल्कां दे विच जाना वा ते उत्थे एड्डी मेहनत नाल जाना ते उत्थे जाके अपनी कारकर्दगी विखाउण, सानू वेखण दा मजा आवे, इदां ही जी, बिल्कुल। तो रब अगे दुआ करो कि अल्लाह पाक हसदे खेडदे सानू नज़र आउण, इदां ही ग्राउंडां दी जीनत बने रहन ते घरदिआं दा जिहड़ा वा शिंगार बने रहन। बहुत मेहरबानी, ठीक हो गया जनाब, इसे नाल ही मैनूं दो इजाजत ते तुसीं देख रहे जी साडे पंजाब दे रंग। अगर मेरी लगे वीडियो अच्छी ते फिर लाइक शेयर सबसक्राइब लाजमी, ओके करना जी भाई, हुणी बहुत अच्छा, हां जी, ओके, अल्लाह हाफिज़ भाई, तुहाडे प्यार दा बहुत शुक्रिया, मेहरबानी।